ਅਰੇ ਪਰਵੇਜ਼ ਪਰਵੇਜ਼, ਓਏ ਬੱਚੀ, ਮੈਂ ਤੈਨੂੰ ਇਸ ਤਰ੍ਹਾਂ ਤਾਂ ਤੇਰੇ ਨਾਲ ਵਿਆਹ ਕੇ ਨਹੀਂ ਦਿੱਤੀ ਸੀ ਯਾਰ। ਇਹ ਜ਼ਮੀਆਂ ਉੱਤੇ ਮਿੱਟੀ ਲਾਉਂਦੀ ਫਿਰ ਸੀ ਯਾਰ, ਇਹ ਤਾਂ ਨਾ ਤੋ ਨਾਮ ਦੇ ਨਾਲ ਮੇਰੀ ਬੱਚੀ ਪਾਲੀ ਸੀ, ਅਤੇ ਮੈਂ ਤੈਨੂੰ ਚੰਗਾ ਸਮਝ ਕੇ ਇਹ ਬੱਚੀ ਤੇਰੇ ਨਾਲ ਵਿਆਹ ਹੀ ਸੀ ਕਿ ਕੰਮ ਸ਼ੰਮ ਨਹੀਂ ਕਰਦੀ ਅਤੇ ਇਹ ਸਕੂਨ ਨਾਲ ਬਹਿ ਕੇ ਖਾ ਸੀ, ਅਤੇ ਮੈਨੂੰ ਤਾਂ ਨਹੀਂ ਪਤਾ ਸੀ ਤੂੰ ਇੱਥੇ ਆ ਕੇ ਮਿੱਟੀਆਂ ਦੇ ਤਲਣ ਪਹੁੰਚੇ, ਇਹਦੇ ਕੋਲ ਕਰਵਾਇਆ ਸੀ ਯਾਰ ਜ਼ਮੀਆਂ, ਅਤੇ ਮਿੱਟੀ ਲਾਉਂਦੀ ਫਿਰਦੀ ਹੈ ਅਤੇ ਖੂਬਸੂਰਤੀਆਂ ਬਣਾਉਂਦੀ ਫਿਰਦੀ ਹੈ। ਆ ਯਾਰ ਪਰਵੇਜ਼, ਤੂੰ ਕੁਛ ਸ਼ਰਮ ਕਰ, ਖਿਆਲ ਕਰ ਯਾਰ, ਇਹ ਮੇਰੀ ਤਾਂ ਬੇਟੀ ਇੱਕ ਦਫ਼ਾ ਉੱਭੜਦੀ ਤਾਂ ਆਵਾਮ ਦੇ ਸੀਨੇ ਠੰਡ ਪਾ ਛੱਡਦੀ ਸੀ ਜਿੱਥੇ ਤਕਰੀਰ ਕਰਦੀ ਸੀ, ਅਤੇ ਮੈਨੂੰ ਕਿਹਾ ਪਤਾ ਸੀ ਕਿ ਤੇਰੇ ਨਾਲ ਵਿਆਹ ਸੀ, ਸੁੱਖ ਦੀ ਬਜਾਏ ਦੁੱਖ ਇੱਥੇ ਸਹਿੜ ਲੈ ਸੀ। ਦੇਖੋ ਯਾਰ, ਕੋਈ ਸ਼ਰਮ ਕਰ ਯਾਰ, ਇਹ ਮੇਰੀ ਬੱਚੀ ਤਾਂ ਕੀ ਹਾਲ, ਮੈਨੂੰ ਤਾਂ ਨਹੀਂ ਸੀ ਪਤਾ ਕਿ ਤੂੰ ਬੱਚੀ ਨਾਲ ਮੇਰੇ ਨਾਲ ਇਸ ਤਰ੍ਹਾਂ ਜ਼ੁਲਮ ਜ਼ਿਆਦਤੀ ਕਰ ਸੀ। ਇਹ ਰਹਾ ਨਹੀਂ ਜਾ, ਨਹੀਂ ਚਾਚਾ ਗੰਜੇ, ਨਹੀਂ ਚਾਚਾ ਗੰਜੇ, ਚਾਚਾ ਨਵਾਜ਼ੇ, ਚਾਚਾ ਗੰਜੇ ਨਵਾਜ਼ੇ, ਬਿਲਕੁਲ ਮੈਂ ਤਾਂ ਇਸਨੂੰ ਨਾਜ਼ਰ ਨਮਨਾ ਰੱਖਿਆ, ਜਿਸ ਤਰ੍ਹਾਂ ਤੂੰ ਘਰ 'ਚ ਪਾ ਲਈ ਨਾ ਇਸਨੂੰ, ਤਾਂ ਮੈਂ ਵੀ ਇਸਨੂੰ ਇਸੇ ਤਰ੍ਹਾਂ ਪਾ ਰੱਖਿਆ, ਕੋਈ ਨਹੀਂ, ਬਿਲਕੁਲ ਮੈਂ ਇਸਨੂੰ ਬੜਾ ਸਕੂਨ ਦੇ ਰਿਹਾ, ਬੜੀ ਖੁਰਾਕ ਖਵਾ ਰਿਹਾ, ਦੇਖਣਾ ਇਹ ਬਸ ਆਪਣੀ ਮਰਜ਼ੀ ਨਾਲ ਹੁਣ ਕਰਦੀ ਪਈ ਸੀ, ਯਕਦਮ ਤੁਸੀਂ ਉੱਥੋਂ ਆ ਗਏ ਹੋ, ਤਾਂ ਨਹੀਂ ਤਾਂ ਬੜਾ ਸਕੂਨ ਨਾਲ ਮੈਂ ਰੱਖਿਆ, ਇਹੋ ਜਿਹੇ ਖੂਬਸੂਰਤ ਜੋ ਸ਼ੀਜ਼ਨ ਨੂੰ ਮੈਂ ਥੋੜ੍ਹਾ ਛੇੜ ਸਕਣਾ, ਅਤੇ ਮੈਂ ਕੰਮ ਕਿਆ ਸਕਣਾ, ਇਹ ਤਾਂ ਮੇਰੇ ਪੈਰ ਦਬਾਉਂਦੀ ਹੈ, ਮੇਰੀ ਬੜੀ ਖਿਦਮਤ ਕਰਦੀ ਹੈ, ਅਤੇ ਮੈਂ ਇਸਨੂੰ ਕੁਛ ਵੀ ਨਾ ਕਹਿੰਦਾ ਦੇਖਣਾ, ਅਤੇ ਬਿਲਕੁਲ ਆਪਣੇ ਸਹੀ ਕੰਮ ਜਿਹੜਾ ਹੀ ਆਪਣੀ ਕਰਦੀ ਰਹਿੰਦੀ ਹੈ, ਆਪਣੇ ਸਕੂਨ ਆ ਪਾਉਂਦੀ ਹੈ, ਅਤੇ ਤੂੰ ਫਿਕਰ ਨਾ ਕਰ ਚਾਚਾ, ਬਿਲਕੁਲ ਇਹ ਜਿਸ ਤਰ੍ਹਾਂ ਆਵਾਮ ਦੇ ਵਿੱਚ ਬੋਲਦੀ ਨਾ, ਆਵਾਮ ਨੂੰ ਠੰਡ ਪਾਉਂਦੀ ਹੈ, ਅਤੇ ਬੋਲਦੀ ਤਾਂ ਸਾਨੂੰ ਵੀ ਠੰਡ ਪਾ ਦਿੰਦੀ, ਇੱਕਦਮ ਸਕੂਨ ਆ ਜਾਂਦਾ, ਇਹ ਬਿਲਕੁਲ ਜੋ ਚੌਕਦੀ ਨਾ ਆਵਾਜ਼ਾਂ ਮਾਰਦੀ ਹੈ, ਅਤੇ ਬੜਾ ਸਾਨੂੰ ਵੀ ਠੰਡ ਹੋ ਜਾਂਦੀ ਹੈ ਚਾਚਾ ਗੰਜੇ, ਤੂੰ ਫਿਕਰ ਨਾ ਕਰ ਬਿਲਕੁਲ, ਅਤੇ ਤੂੰ ਆ ਚਾਹ ਪਾਣੀ ਪੀ ਸਾਡੇ ਕੋਲ ਬਹਿ, ਅਤੇ ਸਕੂਨ ਨਾ, ਅਤੇ ਬਿਲਕੁਲ ਪਰੇਸ਼ਾਨ ਨਹੀਂ ਹੋ, ਸਾਰੀ ਜ਼ਿੰਦਗੀ ਚਾਚਾ ਤੁਸੀਂ ਪਰੇਸ਼ਾਨ ਨਾ ਹੋਏ, ਤਾਂ ਹੁਣ ਤੁਸੀਂ ਪਰੇਸ਼ਾਨ ਹੋ ਗਏ ਹੋ, ਮੈਂ ਬੜੇ ਸੁਨਾਜ਼ ਨਾਮ ਨਾਲ ਰੱਖਿਆ ਸੀ, ਮੇਰੀ ਬਿਲਕੁਲ ਮੁਹੱਬਤਾਂ ਵਾਲੀ ਮੇਰੀ ਵੀ ਪਿਆਰੀ ਬੇਗਮ ਹੈ ਨਾ। ਔਰ ਜ਼ਿਆਦਾ ਬਕਵਾਸ ਮਤ ਕਰ। ਮੇਰੇ ਬੱਚਾ ਕਮਜ਼ੋਰ ਹੋਇਆ ਤੇ ਮੈਨੂੰ ਦੁੱਧ ਪਿਲਾਂ ਦਾ ਤੇ ਬਦਾਮ ਅਖਰੋਟ ਦੇ, ਤੇ ਮੈਨੂੰ ਬੜੀਆਂ ਖੁਰਾਕਾਂ ਖਵਾਉਂਦੇ ਹੀ ਕਿਉਂ ਗੁਜਰਾਤ ਚੌਧਰੀ ਹੈ ਨਾ, ਤਾਂ ਅਸੀਂ ਨਾਲ ਹੀ ਸੀ, ਪਰ ਗਵਾਂਢੀ ਦੀ ਲੋੜ ਨਹੀਂ ਆਉਂਦੇ ਸਾਂ, ਤਾਂ ਬਿਲਕੁਲ ਤੂੰ ਅੱਬਾ ਫਿਕਰ ਨਾ ਕਰ ਅੱਬਾ ਗੰਜੀ, ਤੇ ਬਿਲਕੁਲ ਅੱਬਾ ਅੱਬਾ ਚਾਹ ਪੀ, ਮੈਂ ਚਾਹ ਬਣੀ ਹੈ ਤਾਂ ਬਸ ਚਾਹ ਪੀ ਕੇ ਬਣੀ ਅੱਬਾ ਹਲਾ, ਫਿਕਰ ਨਾ ਕਰ, ਬਿਲਕੁਲ ਮੈਂ ਸਕੂਨ ਹੋਈ ਹਾਂ, ਠੀਕ ਠਾਕ, ਬਿਲਕੁਲ ਕੋਈ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਦੇਖੋ ਨਾ ਪਿੱਛੇ ਨਾਰ ਪਾਣੀ ਖਰ ਵੀ ਹੋ ਬੈਠੀ ਹੈ, ਵੇਖੋ ਉਹ ਵੇਖੋ ਵੀ ਦੇਖ ਰਹੀ ਹੈ ਸਾਡੀ ਗਵਾਰੀ ਰਹਿੰਦੀ ਹੈ ਨਾ, ਤਾਂ ਕੋਈ ਅੱਬਾ ਪਰੇਸ਼ਾਨ ਨਹੀਂ ਹੋਣਾ, ਬਿਲਕੁਲ ਪਰਵੇਜ਼ ਬੜਾ ਚੰਗਾ ਬੰਦਾ ਹੀ ਹੈ, ਬਿਲਕੁਲ ਗੁਜਰਾਤੀ ਪੁੱਤਰ ਹੈ ਨਾ, ਤਾਂ ਕੋਈ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਪਿਆਰੇ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਨਾਲ ਲੱਗੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡਾ ਆਉਣ ਵਾਲਾ ਨਵਾਂ ਫਨੀ ਖਾਕਾ ਉਸ ਤੋਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੋਂ ਸਾਨੂੰ ਮਿਲੇ। ਇਹ ਫਨੀ ਖਾਕਾ ਹੈ ਤਾਂ ਕਿਸੇ ਪਾਰਟੀ ਨਾਲ ਕੋਈ ਤਲਕ ਨਹੀਂ, ਅਗਰ ਕਿਸੇ ਦੋਸਤ ਦੀ ਦਿਲ ਆਜ਼ਾਰੀ ਹੋਈ ਹੋਵੇ ਤਾਂ ਦਿਲ ਨਾਲ ਮਾਜ਼ਰਤ ਖਾਵਾਂ।